खबर पंजाब दी ते तुहाडा स्वागत है जी। अज असी पहुंचे हाँ एरिया कलर जिहड़े कि सिद्धू सरदार नवजोत सिंह सिद्धू के हल्के विच पैंदे ने कलर, जिथे कि तीन कौंसलरां नूं एक वार्ड पैंदी है, लाडो पहलवान जी, अमरबीर गिल जी ते सैनी साहब रजिंदर सैनी साहब। पर तीन कौंसलर होण दे बावजूद तुसीं वेख सकदे हो कि एक पुली है ईस्ट हल्के दे विच, एक कलरां दे विच पैंदी पुली है, जिथे तुसीं वेखो कि इस वेले पुली नहीं समुंदर बनिया होया। तो लोग जड़े ने इन्ना क परेशान ने कि रोज़मर्रा के अपने काम करने वास्ते जड़े है ये इतों लंघ नहीं सकते, तो इतने दुर्घटनावां जड़ियाँ वो रोज़ दिन ब दिन हो रही हैं। लुट खो दियां जड़ियाँ वारदातां इस समुंदर की आड़ दे विच वो भी जड़ियाँ इतने बहुत ज़्यादा वध रही ने। तुहाडी लोकां नाल गलबात भी कराने कि लोग इतों क्यों परेशान ने। हाँ जी, की तकलीफ है जी तुहानूं? तकलीफ जी महाराज, इत्थे जिहड़ा हैगा वा करोड़ां रुपया खर्च किया इन्हां ने कि कहदे वास्ते न्याणे साडे पानी च डिगी जांदे वे। उस दिन मोटरसाइकिल ते लै के बंदा डिग पिया वा, उहदे बाहां लत्तां सारा छिल्लिया गया वा। आ वेखो आ की हाल है, गरीब बंदे दा कोई हल नहीं है, कोई नाल नहीं है। वोट पाउण नूं तां कहिंदे वोट पा दिंदे हो। हुणे वेख्या तुसीं जिवें कि एक मोटरसाइकिल सवार जिहड़ा वह अपनी जान जिहड़ी है वह जोखिम च डाल के ये पानी दे विचों कढ के लै गया। और ये पानी जिहड़ा इन्ना क खतरनाक है, इन्ना क गंदा है कि अगर इस विच कोई बच्चा डिग पैंदा तो शायद उहदी लाश ही जिहड़ी है वह बाहर आएगी और काफ़ी अंदरों डूंगा भी है। तो हुण तुहाडी इलाके के होर लोगों नाल गल कराने आ। हाँ जी, तो की नाम जी तुहाडा? उदयकांत। उदयकांत जी, खबर पंजाब दी तुहाडा स्वागत है। इस करके इत्थे जाण आउण दा बहुत तंगी हो गई है साडे लोकां नूं। लोकी किस तरह जाऊगा आऊगा, जिहड़ी इत्थे सारे राह बंदी है, जिहड़ी राह बंद हो पई है। हुण रेलवे लाइन दे उत्ते हो के बच्चे भी वड्डे भी बजुर्ग भी साइकिल लेके भी कई बंदे लंघ जांदे हैं, कई वार गड्डी आ जांदी है बंदे दी। अगर इत्थे कोई चीज हो जावे, कोई हादसा हो जावे, कौन जिम्मेवार होएगा? ते हुण इस वेले जिहड़ा जिस तरह पुलियां दा रस्ता बंद आ, ते तुसीं सारे जणे अपने घरां नूं आउण जाण लई रेल दा प्रयोग करदे जे? रेल दा ही प्रयोग करदे आ, दूजा और कोई राह ही नहीं हैगी। दूजा राह तो कलर हो के हैगी, बड़ी लंबी सफर हैगी, उधरों घूम के जाना पैंदा। सिद्धू साहब, तुसीं वेख सकदे हो कि लोकां दा की कहना है। लोकां दा यह कहना है कि तुहाडे तीन कौंसलरां नूं लगदी जिहड़ी इह वार्ड आ उहदे विच जदों इह पुलियां दा रस्ता, यानी कि इह पुलियां जिहड़ियां तुसीं देख सकदे हो, इह जिहड़ियां पुलियां बणियां ने, जदों इह रस्ता पूरा बंद हो जांदा पानी दे नाल, उदों इत्थों दे वसनीकां नूं तुसीं वेख सकदे हो कि रेल दा इस्तेमाल करना पैंदा, रेल दीआं पटड़ियां तों अपने घरां 'च जाणा पैंदा। ते सिद्धू साहब, की इत्थे आपां एक होर रेल हादसे दा इंतजार कर रहे हैं। तुसीं वेख सकते हो कि लोग जिहड़े आ सारे पटड़ियां दे उत्ते मौजूद ने, इन्हां ने अपने घरां दे विच जदों जाणा हुंदा ते इह पटड़ियां दा ही इस्तेमाल करदे ने। तुहाडी होर कुछ लोकां नाल गल कराने आ। हाँ जी, की प्रॉब्लम चल रही है जी इत्थे? प्रॉब्लम बहुत ज़्यादा हो रही है फ्लाइटां दे करके, मतलब कि आना जान बहुत मुश्किल होंदी लोकां नूं। नहीं, इह पानी कदों तों खड़ा इत्थे? पानी घट्टो घट्ट महीने दे उपर हो गया। मोटरसाइकिल सवार होर किस तरह अपनी जान जिहड़ी आ जोखिम च डाल के ਉਹ ਇੱਥੋਂ ਗੱਡੀ ਕੱਢ ਕੇ ਲੈ ਕੇ ਗਿਆ। ਹੁਣ ਤੁਹਾਡੀ ਹੋਰ ਕੁਝ ਲੋਕਾਂ ਨਾਲ ਇੱਥੋਂ ਦਿਆਂ ਨਾਲ ਗੱਲ ਕਰਾਨੇ ਆ। ਹਾਂਜੀ ਸਰਦਾਰ ਜੀ, ਤੁਸੀਂ ਦੱਸੋ ਕਿ ਮਹਾਰਾਜ ਜਿਹੜੇ ਹਾਲਾਤ ਬਣੇ ਹੋਏ ਆ ਇਹ ਬਹੁਤ ਮਾੜੇ ਨੇ। ਕੀ ਹੋਸ਼ ਆ ਤੁਹਾਡਾ? ਇਹ ਬਹੁਤ ਮਾੜੇ ਨੇ, ਇੱਥੇ ਲੋਕ ਡੁੱਬ ਰਹੇ ਨੇ, ਲਾਈਨ ਤੇ ਲੰਘਦੇ ਥੱਲੇ ਆ ਜਾਂਦੇ ਆ, ਬਹੁਤ ਇਹਨਾਂ ਦਾ ਮੰਦਾ ਹਾਲ ਹੋ ਗਿਆ। ਤੇ ਇਹ ਮੁਲਕ ਬੜੇ ਵਾਰੀ ਵੇਖੋ ਜਾ ਕੇ ਪਾਣੀ ਕਿੰਨਾ, ਮਹਾਰਾਜ ਜੀ ਬਹੁਤ ਬੁਰਾ ਹਾਲ ਹੈ ਇਹਨਾਂ ਦਾ। ਹਾਂ, ਨੰਗੇ ਜਾਂਦੇ ਡੁੱਬ ਜਾਂਦੇ ਆ। ਤੁਹਾਡੀ ਜਿਸ ਤਰ੍ਹਾਂ ਕਿ ਲੋਕੀ ਇੱਥੇ ਆਪਣਾ ਦਰਦ ਜਿਹੜਾ ਉਹ ਬਿਆਨ ਕਰ ਰਹੇ ਨੇ, ਤੁਹਾਡੀ ਕੁਝ ਲੋਕਾਂ ਨਾਲ ਹੋਰ ਗੱਲ ਕਰਵਾਉਂਦੇ ਹਾਂ। ਦੇਖੋ ਇਹ ਸਕੂਟਰ, ਦੇਖੋ ਤੁਸੀਂ ਵੇਖ ਰਹੇ ਹੋ ਐਕਟਿਵਾ ਸਵਾਰ ਜਿਹੜਾ ਕਿ ਬਿਲਕੁਲ ਜਿਨ੍ਹਾਂ ਨੂੰ ਪਤਾ ਰਸਤਾ ਬੰਦ ਹੈ, ਲੇਕਿਨ ਉਹਨਾਂ ਦੀ ਮਜਬੂਰੀ ਹੈ ਕਿ ਉਹਨਾਂ ਨੂੰ ਆਪਣੇ ਘਰਾਂ 'ਚ ਜਾਣ ਲਈ ਇਹ ਰਸਤੇ ਦਾ ਪ੍ਰਯੋਗ ਕਰਨਾ ਪੈ ਰਿਹਾ। ਇਹ ਤੁਸੀਂ ਵੇਖ ਸਕਦੇ ਹੋ ਸਿੱਧੂ ਸਾਹਿਬ, नहीं तो जे इत्थे तुहानू सट लग जाए, कोई गलबात हो जाए, तो फिर कौन जिम्मेवार है?
ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਣੀ ਜਾਨ ਜਿਹੜੀ ਹੈ ਖਤਰੇ 'ਚ ਪਾ ਕੇ ਇਹ ਖਤਰਨਾਕ ਪਾਣੀ ਦੇ ਵਿੱਚੋਂ ਜਿਹੜਾ ਇਹ ਸਕੂਟਰ ਸਵਾਰ ਹੈ ਉਹ ਲੰਘਣ ਜਾ ਰਿਹਾ ਅਤੇ ਤੁਸੀਂ ਵੇਖ ਸਕਦੇ ਹੋ ਕਿ ਕਿਸੇ ਵੇਲੇ ਵੀ ਇੱਥੇ ਕੋਈ ਹਾਦਸਾ ਜਿਹੜਾ ਉਹ ਹੋ ਸਕਦਾ ਤੁਸੀਂ ਦੇਖੋ ਇੱਥੋਂ ਦੇ ਇਲਾਕਾ ਨਿਵਾਸੀ ਜਿਹੜੇ ਆ ਉਹਨਾਂ ਦਾ ਇਹ ਰੋਸ਼ ਆ ਕਿ ਜਿਹੜਾ ਇਹ ਪਾਣੀ ਹੈ ਇਹ ਅੱਜ ਇੱਕ ਮਹੀਨੇ ਤੋਂ ਇੱਥੇ ਖੜਾ ਲੇਕਿਨ ਕੋਈ ਵੀ ਸੁਣਵਾਈ ਜਿਹੜੀ ਆ ਤਿੰਨ ਕੌਂਸਲਰ ਦੇ ਅਧੀਨ ਆਉਂਦੀ ਜਿਹੜੀ ਵਾਰਡ ਆ ਇਹ ਫਿਰ ਵੀ ਨਹੀਂ ਹੋ ਰਹੀ ਔਰ ਤੁਸੀਂ ਵੇਖ ਸਕਦੇ ਹੋ ਹੁਣ ਇੱਕ ਆਪਣੇ ਕਹਿ ਸਕਦੇ ਹੋ ਕੰਮਾਂ ਕਾਰਾਂ 'ਤੇ ਜਾਣ ਲਈ ਆਪਣੀ ਪੈਲੀ 'ਚ ਜਾਣ ਲਈ ਆਹ ਵੀਰ ਜਿਹੜਾ ਤੁਸੀਂ ਦੇਖ ਸਕਦੇ ਹੋ ਸਮੁੰਦਰ ਦੇ ਵਿੱਚੋਂ ਲੰਘਣਾ ਇਹ ਕਿਸਮ ਦਾ ਇਹ ਸਮੁੰਦਰ ਹੀ ਹੈ ਜੀ ਆ ਤੁਸੀਂ ਦੇਖੋ ਕਿ ਇੱਕ ਰੇੜਾ ਜਿਹੜਾ ਕਰੀਬ ਕਰੀਬ ਡੁੱਬਣ ਦੀ ਕਗਾਰ 'ਤੇ ਹੈ ਅਤੇ ਤੁਸੀਂ ਦੇਖੋ ਅਗਰ ਇੱਥੋਂ ਕੋਈ ਬੱਚਾ ਸਾਈਕਲ 'ਤੇ ਜਾਂ ਪੈਦਲ ਲੰਘਦਾ ਤਾਂ ਜ਼ਰੂਰ ਹੀ ਹਾਦਸਾ ਜਿਹੜਾ ਇੱਥੇ ਵਾਪਰ ਜਾਏਗਾ ਅਤੇ ਫਿਰ ਉਸ ਦਿਨ ਇਹ ਹਾਦਸਾ ਜਿਹੜਾ ਇਹ ਰੇਲ ਹਾਦਸੇ ਨਾਲੋਂ ਵੀ ਜ਼ਿਆਦਾ ਖਤਰਨਾਕ ਜਿਹੜਾ ਉਹ ਨਜ਼ਰ ਆਏਗਾ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਘਰਾਂ ਨੂੰ ਜਾਣ ਲਈ ਆਪਣੇ ਕੰਮਾਂ ਕਾਰਾਂ 'ਤੇ ਜਾਣ ਲਈ ਜਿਹੜੇ ਇੱਥੋਂ ਦੇ ਵਸਨੀਕ ਨੇ ਇਹ ਰਸਤਾ ਬੰਦ ਹੋਣ ਕਰਕੇ ਇਹ ਰੇਲਵੇ ਲਾਈਨਾਂ ਦਾ ਇਸਤੇਮਾਲ ਕਰ ਰਹੇ ਨੇ ਪਤਾ ਨਹੀਂ ਕਦੋਂ ਗੱਡੀ ਆ ਜਾਏ ਅਤੇ ਇੱਕ ਹੋਰ ਰੇਲ ਹਾਦਸਾ ਇੱਥੇ ਸਿੱਧੂ ਸਾਹਿਬ ਤੁਹਾਡੇ ਇਲਾਕੇ ਵਿੱਚ ਵਾਪਰ ਜਾਵੇ ਤੁਸੀਂ ਦੇਖੋ ਬਹੁਤ ਸਾਰੀ ਆਬਾਦੀ ਹੈ ਜਿਹੜੀ ਇਹਨਾਂ ਪੁਲੀਆਂ ਤੋਂ ਜਿਹੜੀ ਹੈ ਆਪਣਾ ਗੁਜ਼ਰ ਬਸਰ ਕਰਦੀ ਹੈ ਲੰਘਦੀ ਹੈ ਲੇਕਿਨ ਅੱਜ ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਕੋਈ ਜਿਹੜੀ ਸੁਣਵਾਈ ਹੈ ਇਹ ਤੁਸੀਂ ਦੇਖ ਸਕਦੇ ਹੋ ਲੋਕ ਕਿਸ ਤਰ੍ਹਾਂ ਇਹਨਾਂ ਪੁਲੀਆਂ ਦੇ ਵਿੱਚੋਂ ਲੰਘ ਰਹੇ ਨੇ ਲੋਕਾਂ 'ਚ ਬਹੁਤ ਸਾਰਾ ਜਿਹੜਾ ਰੋਸ਼ ਆ ਲੋਕਾਂ ਨੂੰ ਪੁੱਛਦੇ ਹਾਂ ਹਾਂਜੀ ਸਰਦਾਰ ਜੀ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ ਜੀ ਡੇਢ ਮਹੀਨਾ ਹੋ ਗਿਆ ਵਾ ਇੱਥੇ ਪਾਣੀ ਖਲੋਤੇ ਨੂੰ ਮੇਰਾ ਮਕਾਨ ਵੀ ਡਿੱਗਣ ਵਾਲਾ ਚਾਰ ਚੁਫੇ ਵੇਖ ਲਓ ਕੈਮਰਾ ਮਾਰ ਕੇ ਕੰਧਾਂ ਡੁੱਬਣ ਆਈਆਂ ਨੇ ਕੋਈ ਵੀ ਆਉਂਦਾ ਨਹੀਂ ਨਾ ਕੋਈ ਆਣ ਕੇ ਹਾਲ ਵੇਂਦਾ ਨਾ ਸਰਦਾਰ ਜੀ ਕਹਿੰਦੇ ਇੱਕ ਕੌਂਸਲਰ ਹੀ ਮਾਣ ਹੁੰਦਾ ਅਗਰ ਕੋਈ ਬਹੁਤ ਹੁਸ਼ਿਆਰ ਕੌਂਸਲਰ ਉਹ ਸਮਝਦਾਰ ਕੌਂਸਲਰ ਉਹ ਇੱਕ ਹੀ ਮਾਣ ਹੁੰਦਾ ਵਾਰਡ ਦੀ ਨੁਹਾਰ ਬਦਲਣ ਵਾਸਤੇ ਪਰ ਤੁਹਾਡੀ ਵਾਰਡ ਨੂੰ ਤਾਂ ਤਿੰਨ ਕੌਂਸਲਰ ਲੱਗਦੇ ਨੇ ਪਰ ਤਿੰਨਾਂ 'ਚ ਇੱਥੇ ਕੋਈ ਵੀ ਨਹੀਂ ਵੇਂਦਾ ਕੀ ਕਾਰਨ ਕੀ ਹੈ ਤੁਸੀਂ ਉਹਨਾਂ ਨੂੰ ਸ਼ਿਕਾਇਤ ਨਹੀਂ ਕੀਤੀ ਪਤਾ ਨਹੀਂ ਹੁਣ ਆਂਦੇ ਬੜੇ ਸਰ ਰੋਜ਼ ਇਕੱਠੇ ਹੋ ਗਏ ਆਂਦੇ ਨੇ ਹਾਂਜੀ ਇੱਥੇ ਤੋਂ ਬਾਬੂ ਜੀ ਸਾਰੇ ਅੰਮ੍ਰਿਤਸਰ ਕਾ ਜਿਤਨਾ ਟੱਟੀ ਹੋਤਾ ਹੈ ਸਭ ਲਾ ਕਰਕੇ ਯਹਾਂ ਭਾਗ ਹਮ ਲੋਗ ਮਰ ਜਾਗੇ ਇਸੀ ਮੇ ਅੱਛਾ ਹੈ ਕੋਈ ਕਹਤੇ ਹੈ ਹਮ ਹੈ ਕੋਈ ਕਹਤੇ ਹੈ ਹਮ ਹੈ ਕੋਈ ਨਹੀਂ ਹੈ ਕੋਈ ਗਰੀਬੋ ਗਰੀਬੋ ਕੋ ਮਜ਼ਦੂਰੋ ਕੋ ਦੇਖ ਦੇਖਨੇ ਵਾਲੇ ਨਹੀਂ ਹੈ ਸੁਣੇ ਨਾ ਇਹ ਜਿਹੜੀ ਸਮੱਸਿਆ ਹੈ ਇਹ ਛੋਟੂ ਇਹ ਆ ਕਿਉਂ ਰਹੀ ਹੈ ਇਹਦਾ ਪਤਾ ਨਹੀਂ ਲੱਗਾ ਪਤਾ ਲੱਗਾ ਇਹਦਾ ਪਤਾ ਲੱਗਾ ਅੱਗੇ ਸੀਵਰ ਜਿਹੜਾ ਸੀਵਰ ਸਪਲਾਈ ਉਹ ਬੰਦ ਦੇ ਵਿੱਚ ਕੰਮ ਚੱਲਣ ਦੇ ਆਈ ਜਿਹੜਾ ਆ ਸੀਵਰ ਸਪਲਾਈ ਆ ਚਾਲੂ ਹੋਈ ਆਪ ਅੱਗੋਂ ਦਾ ਪਾਣੀ ਖਿੱਚ ਕੇ ਨਾ ਇੱਧਰ ਸੁੱਟਦਾ ਹੈ ਕਲਰ ਦਾ ਪਾਣੀ ਜਿਹੜਾ ਹੈਗਾ ਤੇ ਇਹਨਾਂ ਨੂੰ ਕੱਲ ਆਪਾਂ ਸਾਰੇ ਤਿੰਨ ਚਾਰ ਇਕੱਠੇ ਹੋ ਕੇ ਗਏ ਆਪਾਂ ਕਿ ਭਾਜੀ ਆਹ ਮਸ਼ੀਨ ਬੰਦ ਕਰ ਦਿਓ ਤੇ ਉਹਨੇ ਕਿਹਾ ਕਿਉਂ ਮੈਂ ਕਿਹਾ ਆਹ ਮਸ਼ੀਨ ਚਾਲੂ ਹੋਣਾ ਨਾ ਸਾਡੇ ਇੱਥੇ ਪਾਣੀ ਆਉਂਦੇ ਆਈ ਆ ਜਦੋਂ ਸਾਨੂੰ ਤੰਗੀ ਆਉਂਦੀ ਆ ਤੇ ਇਹਨੇ ਕਿਹਾ ਕਿ ਆਪਾਂ ਪਾਣੀ ਬੰਦ ਨਹੀਂ ਕਰ ਸਕਦੇ ਮੋਟਰ ਮੈਂ ਕਿਉਂ ਬਚੇ ਕੀ ਆ ਜਿੱਥੇ ਜਿਹੜਾ ਕੰਮ ਤੇ ਲੱਗਾ ਜਿਹੜਾ ਬੰਦੇ ਨੇ ਉਹਨੇ ਕਿਹਾ ਜੀ ਉਹ ਕਿਹਾ ਆਪਾਂ ਪਾਣੀ ਬੰਦ ਨਹੀਂ ਕਰ ਸਕਦੇ ਮੈਂ ਕਿਹਾ ਇਹਦੀ ਵਜ੍ਹਾ ਕਿਉਂ ਕਿਉਂਕਿ ਕਹਿੰਦਾ ਸੈਨੀ ਜਿਹੜਾ ਕੌਂਸਲਰ ਹੈਗਾ ਉਹਨੇ ਕਿਹਾ ਇੱਦਾਂ ਪਾਣੀ ਬੰਦ ਨਾ ਕਰਿਓ ਕਿਉਂ ਬੰਦ ਕਰਨਾ ਕਲਰ ਡੁੱਬ ਸਕਦਾ ਜੀ ਮੈਂ ਕਿਹਾ ਤੁਸੀਂ ਕਲਰ ਬਚਾਉਣ ਦੇ ਚੱਕਰ 'ਚ ਚਾਲੀ ਖੂਨ ਡੁੱਬ ਦਿਓਗੇ ਸਾਡੇ ਫਲੈਟ ਕਿ ਉੱਥੇ ਮਾੜੇ ਬੰਦੇ ਰਹਿੰਦੇ ਜੀ ਅਤੇ ਗੱਲ ਆਹ ਹੋਈ ਅਤੇ ਕਹਿੰਦਾ ਮੈਨੂੰ ਸੈਨੀ ਨੇ ਮਨਾ ਕੀਤਾ ਜੀ ਮੈਂ ਕਿਹਾ ਕਿ ਸੈਨੀ ਨੇ ਮਨਾ ਕੀਤਾ ਮੈਂ ਕਿਹਾ ਤੂੰ ਚਾਲੂ ਨਾ ਕਰੀ ਜਦੋਂ ਆਪਾਂ ਨਾ ਕਹੀਏ ਮੈਂ ਕਿਹਾ ਆਪਾਂ ਫਿਰ ਡੁੱਬਾਂਗੇ ਤੁਸੀਂ ਵੇਖ ਸਕਦੇ ਹੋ ਕੌਂਸਲਰ ਰਜਿੰਦਰ ਸੈਣੀ ਦੇ ਪ੍ਰਤੀ ਜਿਹੜਾ ਲੋਕਾਂ ਦਾ ਬਹੁਤ ਸਾਰਾ ਰੋਸ਼ ਆ ਉਹ ਇੱਥੇ ਇਸ ਕਰਕੇ ਆ ਕਿ ਅਗਰ ਇੱਕ ਮਸ਼ੀਨ ਜਿਹੜੀ ਇਸ ਇਲਾਕੇ ਦੇ ਵਿੱਚ ਕੋਈ ਪਾਣੀ ਦੀ ਚੱਲ ਰਹੀ ਹੈ ਅਗਰ ਉਹ ਬੰਦ ਕਰ ਦਿੱਤੀ ਜਾਂਦੀ ਤਾਂ ਇਹ ਜਿਹੜਾ ਪਾਣੀ ਹੈ ਇਹਦਾ ਹੱਲ ਹੋ ਸਕਦਾ ਸੀ ਪਰ ਉਹ ਉਹਨਾਂ ਦਾ ਕਹਿਣਾ ਕਿ ਅਗਰ ਉਹ ਮਸ਼ੀਨ ਬੰਦ ਕਰਾਂਗੇ ਤਾਂ ਕਲਰ ਡੁੱਬ ਜਾਏਗਾ ਪਰ ਇਹ ਫਲੈਟਾਂ ਵਾਲਿਆਂ ਦਾ ਕਹਿਣਾ ਕਿ ਕਲਰ ਜਿਹੜਾ ਹੈ ਉਹ ਬਚਾਉਣ ਦੇ ਚੱਕਰ ਦੇ ਵਿੱਚ ਇਹ ਇੰਨੇ ਸਾਰੇ ਪਰਿਵਾਰ ਜਿਹੜੇ ਆ ਉਹ ਕਿਉਂ ਡੁੱਬ ਦਿੱਤੇ ਜਾਣਗੇ ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਜਿਹੜੇ ਨਿਆਣੇ ਆ ਇਹ ਰੇਲ ਲਾਈਨਾਂ ਦੇ ਉੱਤੇ ਖੇਲ ਰਹੇ ਨੇ ਇਹ ਪਾਣੀ ਜਿਹੜਾ ਰਸਤਾ ਇਹ ਬੰਦ ਆ ਲੇਕਿਨ ਇੱਥੇ ਇਸ ਨਿਆਣੇ ਨੂੰ ਕੀ ਪਤਾ ਕਿ ਇਹ ਖੇਲਣ ਵਾਸਤੇ ਜਗ੍ਹਾ ਜਿਹੜੀ ਆ ਉਹ ਨਹੀਂ ਬਣੀ ਹੋਈ ਤੁਸੀਂ ਦੇਖੋ ਕਿਸ ਤਰ੍ਹਾਂ ਪਾਣੀ ਜਿਹੜਾ ਉਹਨੇ ਆਪਣਾ ਆਕਾਰ ਜਿਹੜਾ ਉਹ ਵਧਾਉਣਾ ਸ਼ੁਰੂ ਕੀਤਾ ਤਿੰਨ ਕੌਂਸਲਰਾਂ ਨੂੰ ਲੱਗਦੀ ਜਿਹੜੀ ਵਾਰਡ ਏ ਉਹ ਇਸ ਤਰ੍ਹਾਂ ਜਿਹੜੇ ਕੰਮ ਨੇ
वह रुक जान तो फिर वाकई नमोशी वाली गल आ तो लागे जाके दिखाने कि जी पुली है आ देख सकते हो तुम इनू आप किसी भी कीमत पर लंघन वाला जोड़ा रस्ता है वह नहीं कह सकते। सिद्धू साहब देख सकते हो तुम तीन काउंसलर थोड़े जड़े ने लाडो पहलवान जी रजिंदर सैनी जी और अमरबीर गिल जी वो तिने काउंसलर जड़े ने उन्होंने ये इलाका पैंदा पर फिर भी इन्ने लोगों का जोड़ा कट्ठ आबित करता कि जोड़े तीन थोड़े काउंसलर ने वो इन लोगों की जी संतुष्टि है वह नहीं करवा पा रहे तो फिर इन लोगों के वोट जोड़े है वो जोड़े मंगन आने का तुम हक किमें रखोगे। सिद्धू साहब ये देख सकते हो लोग जड़े है इन्हों शौक नहीं है कि यह गंदे पानी की बो सूंघन वास्ते जोड़ा तो कोल इतने पानी के कोल खड़े ने पर यह सिर्फ तुम्हें दिखाना चाहते हैं। कल दे होर भी काफ़ी चैनल्स जोड़े ने उन्होंने ये दिखाया पर इन लोगों का कहना है कि कोई भी जड़ा असर आ उन्होंने खबर का जोड़ा वो हों नहीं नज़र आ रहा तो तुम देख सकते हो कि इस इलाके दे विच काफ़ी सारे लोगों का गुजरना इस रस्ते चो गुजरना मुहाल होया है। यह तुम वेख सकते हो एक बजुर्ग रिक्शा सवार इस बंदे ने अपनी रोजी रोटी कमान जड़ा जो ये जाना है अपने बच्चों की खातर तो उन्हों इस रस्ते थानी ही गुजरना पै रहा तो तुम वेख सकते हो इन पुलिया के हेठा इन्ना पानी इकट्ठा हो चुका है कि इस समुंदर का आकार जिहड़ा वो लै रहा ये खबर विखाण का मकसद कोई तमाशबीनी नहीं है ये खबर विखाण का जिहड़ा मकसद आ वो ये है कि इन लोगों नूं इस समस्या तो निजात दवाई जा सके। साडा मकसद किसी काउंसलर नूं हर्ट करना नहीं है लेकिन ये तलख शब्द इस करके यूज करने पैंदे है कि जिहड़ी ये पब्लिक है यही काउंसलर बनाती है यही MLA बनाती है पर जो आखिरकार ये सड़कां ते आ जांदे ने जां इन्हां नूं परेशानियां दा सामना करना पैंदा ते फिर सानू इन्हां दा जिहड़ा हक रथ है वह विखाणा पैंदा। तुसीं वेख सकदे हो इलाके दे लोकां दा जिहड़ा इत्थे भारी कट्ठ आ कोशिश करते हैं कुछ होर लोगों नाल तुहाडी गल कराउंदे ओ देखो थोड़ी देर पहला तुहानू रिक्शा सवार दिखाया सी जिहड़ा इत्थों लंघन जा रहा सी पर फिर भी उहदे कोलों इत्थों रिक्शा नहीं कढ़िया गया तो हुण जिहड़े स्थानीय लोग ने वह मदद कर रहे ने। तुसीं वेख सकदे हो कि रोटी रोजी तो पता नहीं कमाई जाएगी कि नहीं हो सकता ये इंसान कितें सट लवा के घर आ जाए तुसी देख सकते हो कि लोग जड़े ने ये देखो किस तरह अपनी जान जड़ी है वो जोखिम च डाल के ये लोग जड़े आ फिलहाल इस रस्ते चो लंघ रहे ने। इत्थों दे लोगों का कहना है कि आओ तुहानू भाजी मेन वजह जड़ी है वो दिखाइए चलो साढ़े कैमरे नूं असी ये शॉट दिखाने आ कि ये मेन वजह जिहड़ी है ये क्यों है आ तुसी वेख सकते हो ये सिद्धू साहब दे हलके तीन काउंसलर नूं लगदी जिहड़ी वार्ड आ ये उस दा हाल आ खाली जगह 40 फूट दे विच लगदी खाली जगह इथों ये लीक हो रहा ते यही पानी जिहड़ा ये वधदा जा रहा उन्हां दा कहना सी कि ये पानी जिहड़ा अगर बंद कर दिता जाए तो साडा जिहड़ा इलाका वो ये डुबणो बच सकदा लोकां च देखो तुसी वेख सकदे हो काफ़ी रोश है क्योंकि
इन्हां दे बच्चे जिहड़े आ चाहे ये गरीब लोग ने लेकिन बच्चे सब दे सांझे हुंदे आ। इन्हां दे बच्चे जिहड़े आ तुसीं वेख सकदे हो जदों इस रस्ते थानी जदों इन्हां दे बच्चे लंघणगे ते पहलां तां पानी दा खतरा और अगर पानी तो डरदिआं और रेल लाइन दे उत्तों तुसीं जिस तरह वेख सकदे हो कि रेल लाइन दे उत्तों भी काफ़ी सारे लोग जिहड़े आ ਉਹ ਲੰਘ ਰਹੇ ਨੇ ਅਤੇ ਫਿਰ ਅਗਰ ਪਾਣੀ ਤੋਂ ਬਚੇ ਤਾਂ ਜਿਹੜੀ ਰੇਲ ਹੈ ਉਹ ਤਾਂ ਫਿਰ ਆਪਣਾ ਕੰਮ ਜਿਹੜਾ ਉਹ ਕਰੇਗੀ। ਹਾਂਜੀ ਆਹ ਦੇਖੋ ਤੁਸੀਂ ਇੱਕ ਮੋਟਰਸਾਈਕਲ ਸਵਾਰ ਜਿਹੜੇ ਆ ਉਹ ਇੱਕ ਬੱਚੇ ਨੂੰ ਨਾਲ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਇਸੇ ਪਾਣੀ 'ਚੋਂ ਜਿਹੜੀ ਲੰਘਣ ਦੀ ਕੋਸ਼ਿਸ਼ ਹੈ। ਭਾਅ ਜੀ ਤੁਹਾਨੂੰ ਨਹੀਂ ਲੱਗਦਾ ਅਗਰ ਇੱਥੇ ਪਾਣੀ ਦੇ ਵਿੱਚ ਕੋਈ ਹਾਦਸਾ ਹੋ ਜਾਂਦਾ ਤਾਂ ਬੱਚੇ ਨੂੰ ਸੱਟ ਲੱਗ ਸਕਦੀ ਹੈ? ਲੱਗ ਸਕਦੀ ਹੈ ਬੱਚੇ ਨੂੰ ਨਾਲ ਲਿਜਾ ਕੇ ਵਾਪਸ ਚੱਲੇ ਜੇ। ਹਾਂ ਦੇਖੋ ਤੁਸੀਂ ਲੋਕਾਂ ਦਾ ਜਿਹੜਾ ਇੰਨਾ ਜਮਾਵੜਾ ਉਹ ਦੱਸਦਾ ਕਿ ਕਾਫੀ ਰੋਸ਼ ਹੈ ਆਪਣੇ ਕੌਂਸਲਰ ਦੇ ਪ੍ਰਤੀ। ਹਾਂਜੀ ਤੁਸੀਂ ਦੱਸੋ ਤੁਸੀਂ ਕੁਝ ਕਹਿ ਰਹੇ ਸੀ? ਇੱਧਰ ਦੇ ਤਿੰਨ ਤਿੰਨ ਕੌਂਸਲਰ ਆ ਵੋਟਾਂ ਲੈਣ ਵਾਸਤੇ ਹੱਥ ਜੋੜ ਜੋੜ ਕੇ ਆਉਂਦੇ ਆ ਤੇ ਕੰਮ ਵੇਲਾ ਵੇਲੋ। ਕਿਹਨੂੰ ਸ਼ਿਕਾਇਤ ਕੀਤੀ ਸੀ ਤਿੰਨਾਂ ਚੋਂ? ਇੱਥੇ ਆਏ ਸੀਗੇ ਕਿੰਨੇ ਜਣੇ ਆਉਂਦੇ ਆ, ਕੋਈ ਨਹੀਂ ਕਰਦਾ, ਭਾਵੇਂ ਸ਼ਿਕਾਇਤ ਵੀ ਕਰੋ ਨਾ ਕੋਈ ਨਹੀਂ ਕਰਦਾ। ਤੁਸੀਂ ਇੱਧਰ ਦਾ ਕਹਿ ਜੂਗਾ ਉਹਦੇ ਕੋਲ ਜਾਓ, ਉੱਧਰ ਦਾ ਕਹਿ ਦੂਗਾ ਇਹਦੇ ਕੋਲ ਜਾਓ, ਵੰਡਿਆ ਹੋਇਆ ਇਲਾਕਾ। ਜਿਸ ਤਰ੍ਹਾਂ ਕਿ ਮੇਰਾ ਸਟਾਰਟਿੰਗ ਤੇ ਕਹਿਣਾ ਸੀ ਕਿ ਤਿੰਨ ਕੌਂਸਲਰਾਂ ਨੂੰ ਜਿਹੜੀ ਵਾਰਡ ਲੱਗਦੀ ਹੋਵੇ ਉਹਦੀ ਤਾਂ ਵਿਕਾਸ ਨਾਲ ਜਿਹੜੀ ਹੈ ਨੁਹਾਰ ਬਦਲ ਜਾਣੀ ਚਾਹੀਦੀ ਹੈ, ਪਰ ਇੱਥੋਂ ਦੇ ਲੋਕਾਂ ਦਾ ਇਹ ਕਹਿਣਾ ਕਿ ਸ਼ਾਇਦ ਇਸ ਵਾਰਡ ਨੂੰ ਤਿੰਨ ਕੌਂਸਲਰ ਲੱਗਦੇ ਨੇ ਤੇ ਇਸ ਕਰਕੇ ਉਹ ਕਰੇ ਪਹਿਲਾਂ ਕਰਕੇ ਜਿਹੜਾ ਇਹਨਾਂ ਦੀ ਅਣਦੇਖੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਂਜੀ ਇਲਾਕੇ ਦੇ ਲੋਕਾਂ ਕੋਲੋਂ ਸਮਝਣਾ ਚਾਹਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਕੌਂਸਲਰ ਸਾਹਿਬਾਨ ਅਗਰ ਆਉਂਦੇ ਨੇ ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਤੁਹਾਡੀ ਪਾਣੀ ਦੀ ਸਮੱਸਿਆ ਆ ਰਹੀ ਹੈ? ਆਪਾਂ ਬਹੁਤ ਪਰੇਸ਼ਾਨ ਹੈਗੇ ਇੱਥੇ, ਸਾਨੂੰ ਪਰੇਸ਼ਾਨੀ ਤੋਂ ਕੱਢੋ। ਤੁਸੀਂ ਦੱਸੋ ਕਿ ਕੀ ਹਾਲ, ਕੀ ਤੁਸੀਂ ਇਹ ਪਾਣੀ ਵਖਾ ਰਹੇ ਸੀ, ਕੀ ਹਾਲ ਹੈ ਪਾਣੀ ਦਾ? ਹਾਲ ਆ ਹੈ ਸੀਵਰ ਸਪਲਾਈ ਦਾ, ਹਾਂ ਅੱਗੋਂ ਸੀਵਰ ਸਪਲਾਈ ਚੱਲਣ ਨਹੀਂ ਦਿਆ, ਆ ਚੱਲੋ ਤਾਂ ਬੰਦ ਨਹੀਂ ਕਰਨਾ, ਬੰਦ ਕਰਨ ਤਾਂ ਪਾਣੀ ਰੁਕ ਜਾਂਦਾ ਉਸ ਟਾਈਮ, ਪਰ ਇਹਨੂੰ ਕਹੀਏ ਆ ਕਹਿੰਦਾ ਸ਼ਾਇਨੀ ਸਾਨੂੰ ਕਿਹਾ ਕਿ ਆ ਬੰਦ ਨਹੀਂ ਕਰਨਾ ਜੀ, ਆ ਬੰਦ ਕਰਨਾ ਕੱਲਾ ਡੁੱਬ ਸਕਦਾ ਜੀ। ਕੋਸ਼ਿਸ਼ ਕਰਾਂਗੇ ਅਸੀਂ ਸੈਣੀ ਸਾਹਿਬ ਨਾਲ ਵੀ ਖਬਰ ਪੰਜਾਬ ਦੀ ਗੱਲ ਜਿਹੜੀ ਆ ਉਹ ਕਰਾਂਗੇ ਤੇ ਉਹਨਾਂ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਦਾ ਜਿਹੜਾ ਦੁੱਖੜਾ ਉਹ ਜ਼ਰੂਰ ਸੁਣਾਵਾਂਗੇ। ਤੁਸੀਂ ਦੇਖ ਸਕਦੇ ਹੋ ਗਰੀਬ ਤਬਕਾ, ਲੇਕਿਨ ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ ਉਹ ਇਹਨਾਂ ਨੂੰ ਵੀ ਮਿਲਣੀਆਂ ਚਾਹੀਦੀਆਂ ਨੇ ਤੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਸਾਰਾ ਇਲਾਕਾ ਇਹ ਫਲੈਟ ਦੇਖ ਸਕਦੇ ਹੋ ਤੁਸੀਂ, ਇਹਨਾਂ ਫਲੈਟਾਂ ਦੇ ਵਿੱਚ ਵੀ ਕਾਫੀ ਲੋਕ ਜਿਹੜੇ ਆ ਉਹ ਰਹਿ ਰਹੇ ਨੇ, ਪਰ ਜਿਹੜੀ ਸਮੱਸਿਆ ਉਹ ਸਮੱਸਿਆ ਇਹ ਹੈ ਕਿ ਜਿਹੜਾ ਤਿੰਨ ਕੌਂਸਲਰਾਂ ਨੂੰ ਲੱਗਦੀ ਇਹ ਵਾਰਡ, ਲਾਡੋ ਪਹਿਲਵਾਨ ਜੀ, ਅਮਰਵੀਰ ਗਿੱਲ ਜੀ ਤੇ ਰਜਿੰਦਰ ਸੈਣੀ ਜੀ, ਤਿੰਨਾਂ ਕੌਂਸਲਰਾਂ ਨੂੰ ਲੱਗਦੀ ਵਾਰਡ ਦੀ ਅਗਰ ਇੰਨੀ ਅਣਦੇਖੀ ਹੋਏਗੀ ਤੇ ਫਿਰ ਸਿੱਧੂ ਸਾਹਿਬ ਲੋਕ ਉਂਗਲੀਆਂ ਤਾਂ ਖੜੀਆਂ ਕਰਨਗੇ ਹੀ। ਹਾਂਜੀ ਭਾਅ ਜੀ ਤੁਸੀਂ ਦੱਸੋ, ਪਹਿਲਾਂ ਤੇ ਆਪਣਾ ਨਾਮ ਦੱਸੋ। ਮੇਰਾ ਨਾਮ ਰਘਵੀਰ ਸਿੰਘ ਹੈ ਜੀ। ਰਘਵੀਰ ਸਿੰਘ ਜੀ, ਇਹ ਜਿਹੜੀ ਸਮੱਸਿਆ ਚੱਲ ਰਹੀ ਹੈ ਤੁਹਾਡੇ ਇਲਾਕੇ ਦੇ ਵਿੱਚ, ਇਹ 'ਤੇ ਕੀ ਕਹਿਣਾ ਚਾਹੋਗੇ? ਇਹ ਬਹੁਤ ਵੱਡੀ ਸਮੱਸਿਆ ਜੀ, ਅਸੀਂ ਬੈਟਰੀ ਡਾਕਟਰ ਹਾਂ, ਟ੍ਰੀਟਮੈਂਟ ਦੇਣਾ ਲੋਕਾਂ ਦਾ, ਨਾ ਸਾਡੇ ਕੋਲ ਉੱਧਰ ਜਾਇਆ ਜਾਂਦਾ ਨਾ ਉੱਧਰ ਜਾਇਆ ਜਾਂਦਾ, ਐਨੀਮਲ ਜਿਹੜੇ ਆ ਖਰਾਬ ਹੋਣ ਡੇ ਆ, ਬਿਮਾਰ ਹੋਣ ਡੇ ਜ਼ਿਆਦਾ, ਕੀ ਕਰ ਸਕਦੇ ਅਸੀਂ? ਤੁਸੀਂ ਦੇਖ ਸਕਦੇ ਹੋ ਕਿ ਇਹ ਵੈਟਨਰੀ ਡਾਕਟਰ ਨੇ, ਬਜ਼ੁਰਗ ਡਾਕਟਰ ਨੇ, ਇਹਨਾਂ ਨੇ ਨਾਲ ਲੱਗਦੀਆਂ ਜਿਹੜੀਆਂ ਲੋਕਾਂ ਦੀਆਂ ਪੈਲੀਆਂ ਨੇ ਜਾਂ ਲੋਕਾਂ ਦੀਆਂ ਡੇਰੀਆਂ ਨੇ ਉੱਥੇ ਡੰਗਰਾਂ ਦਾ ਇਲਾਜ ਕਰਨ ਵੀ ਜਾਣਾ ਹੁੰਦਾ, ਹੁਣ ਇਹਨਾਂ ਨੇ ਲੰਘਣਾ। ਦੇਖੋ ਤੁਸੀਂ ਦੇਖੋਗੇ ਕਿੰਨੇ ਖਤਰੇ ਨਾਲ ਇਹ ਜਿਹੜਾ ਡਾਕਟਰ ਸਾਹਿਬ, ਤੁਸੀਂ ਆਪਣੇ ਮਾਰਗ 'ਤੇ ਜਾ ਕੇ ਦਿਖਾਓ, ਜਾਣਾ ਪੈਦਲ ਜਾਣਗੇ? ਤੁਸੀਂ ਵੇਖ ਸਕਦੇ ਹੋ ਕਿ ਇਸ ਇਲਾਕੇ ਦੇ ਵਿੱਚ ਇਸ ਪੁਲੀ ਤੋਂ ਅਗਰ ਮੋੜ ਮੁੜੀਏ ਤਾਂ ਇੱਥੇ ਆ ਤੁਸੀਂ ਵੇਖ ਸਕਦੇ ਹੋ ਕਿ ਡੇਰੀਆਂ ਇਸ ਰਸਤੇ 'ਤੇ ਪੈਂਦੀਆਂ ਅਤੇ ਇਹ ਸਾਡੇ ਵੈਟਨਰੀ ਡਾਕਟਰ ਸਾਹਿਬ ਨੇ ਜਿਹੜੇ ਕਿ ਹੁਣ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੈਦਲ ਹੀ ਚਿੱਕੜ ਵਾਲੇ ਰਸਤੇ ਦੇ ਵਿੱਚੋਂ ਲੰਘ ਕੇ ਜਿਹੜਾ ਇਹ ਜਾ ਰਹੇ ਨੇ ਅਤੇ ਡੰਗਰਾਂ ਦਾ ਜਿਹੜਾ ਇਲਾਜ ਹੈ ਉਹ ਤਾਂ ਸ਼ਾਇਦ ਬਾਅਦ 'ਚ ਕਰਨ, ਹੋ ਸਕਦਾ ਇਸ ਰਸਤੇ 'ਚੋਂ ਲੰਘਦਿਆਂ ਇਹਨਾਂ ਨੂੰ ਵੀ ਕੋਈ ਸੱਟ ਪਿੱਟ ਲੱਗ ਜਾਵੇ, ਰੱਬ ਨਾ ਕਰੇ ਇਸ ਤਰ੍ਹਾਂ ਹੋਵੇ। ਸੋ ਸੈਣੀ ਸਾਹਿਬ, ਲਾਡੋ ਪਹਿਲਵਾਨ ਸਾਹਿਬ ਅਤੇ ਅਮਰਵੀਰ ਗਿੱਲ ਸਾਹਿਬ, ਤੁਸੀਂ ਨੁਮਾਇੰਦੇ ਹੋ ਲੋਕਾਂ ਦੇ ਚੁਣੇ ਹੋਏ, ਇਸ ਇਲਾਕੇ ਦੇ ਵਿੱਚ ਕਮ ਸੇ ਕਮ ਆਓ, ਆ ਕੇ ਇਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਸੁਣੋ, ਹੱਲ ਹੋਵੇ ਨਾ ਹੋਵੇ ਉਹ ਇੱਕ ਬਾਅਦ ਦੀ ਗੱਲ ਆ, ਲੇਕਿਨ ਅਗਰ ਤੁਸੀਂ ਇੱਥੇ ਆਉਂਦੇ ਹੋ ਤਾਂ ਇਹਨਾਂ ਦਾ ਜਿਹੜਾ ਹੌਂਸਲਾ ਜਾਂ ਵਿਸ਼ਵਾਸ ਹੈ ਉਹ ਤੁਹਾਡੇ ਪ੍ਰਤੀ ਉਹ ਵਧੇਗਾ।
बने रहो खबर पंजाब दी नाल। दीपक गुप्ता खबर पंजाब दी अमृतसर।